तरन तारण में सुबह 9 बजे के करीब दिन दिहाड़े दो मोटरसाइकिल सवार बंदूक की नोक पर मनी ट्रांसफर ऑफिस से 7 लाख रुपए कैश लूटकर फरार हो गए। मिली जानकारी के मुताबिक लुटेरे मनी ट्रांसफर ऑफिस में लगे सीसीटीवी कैमरे भी तोड़ गए। मामले की जानकारी देते हुए पीड़ित दुकान के मालिक अमृतपाल सिंह ने बताया कि वह AM रॉयल कंपनी के नाम से कार्यालय चलाता है, जिसमें वह मनी ट्रांसफर का कारोबार करता है। सुबह के समय जब वह कार्यालय में मौजूद थे तो तभी दो नकाबपोश लुटेरे वहां आए और पिस्तौल की नोक पर उनके गले में रखे 7 लाख रुपए कुछ विदेशी डॉलर लूट लिए और फरार हो गए। इस घटना को अंजाम देने से पहले लुटेरों ने दुकान के अंदर लगे कैमरे भी तोड़ दिए। इस घटना की सूचना मिलते ही नगर पुलिस मौके पर पहुंची और स्थिति का जायजा लेने के बाद कार्रवाई शुरू की गई। तो वहीं इस घटना को अंजाम देने के बाद पुलिस की कार्य प्रणाली पर तरह तरह के सवाल उठ रहे हैं। भीगी विंड से हलचल के लिए भूपेंद्र सिंह की रिपोर्ट। ਦੱਸਿਆ ਵੀ ਹੁਣ ਦੁਕਾਨ ਤੇ ਬੈਠਾ ਸੀ ਆਪਣੇ ਦੱਸਦੇ ਪਰ ਤੁਸੀਂ ਕਰ ਰਹੇ ਸੀ ਚੋਰ ਚੋਰ ਦਾ ਕੰਮ ਚੋਰੀ ਕਰਨਾ ਉਸ ਫੜ ਰਹੇ ਜੀ ਕੋਈ ਕਾਰਵਾਈ ਕੀਤੀ ਉਹਨਾਂ ਦੇ ਖਿਲਾਫ ਹਾਂਜੀ ਕੋਈ ਕਾਰਵਾਈ ਕੀਤੀ ਉਹਨਾਂ ਦੇ ਖਿਲਾਫ ਕਰ ਰਹੇ ਜੀ ਸਰ ਕੋਈ ਕਰਾਈ ਆ ਅਜੇ ਤਸਦੀਕ ਕਰ ਰਹੇ ਹਾਂ ਬਿਆਨ ਲਿਖਾਉਣਗੇ ਜੋ ਬੰਦੀ ਕਾਰਵਾਈ ਕਰ ਦਾਂਗੇ ਮਤਲਬ 8 ਵਜੇ ਆਇਆ ਦੁਕਾਨ ਤੇ ਉਸ ਤੋਂ ਬਾਅਦ 9:15 ਦਾ ਟਾਈਮ ਹੋਣਾ ਆ ਦੋ ਬੰਦੇ ਆਏ ਆ ਮੋਟਰਸਾਈਕਲ ਤੇ ਤੇ ਉਹ ਚੋ ਇੱਕ ਬੰਦਾ ਅੰਦਰ ਆ ਕੇ ਵੈਪਨ ਦਿਖਾ ਕੇ ਤੇ ਗੱਲੇ ਭੰਨ ਕੇ ਤੇ ਸਾਰੇ ਪੈਸੇ ਲੈ ਗਿਆ ਕੋਈ 7 ਲੱਖ ਰੁਪਇਆ ਹੋਣਾ ਆ ਸਵੇਰੇ ਲੈ ਕੇ ਆਇਆ ਮੈਂ ਤੇ ਪਤਾ ਹੀ ਨਹੀਂ ਮਤਲਬ 1 ਮਿੰਟ ਹੀ ਲਾਇਆ ਕੋਈ ਜ਼ਿਆਦਾ ਟਾਈਮ ਨਹੀਂ ਲਾਇਆ ਗੱਲੇ ਭੰਨ ਕੇ ਤੇ ਸਾਰਾ ਕੈਸ਼ ਹੀ ਕੁਛ ਡਾਲਰ ਵੀ ਹੈਗੇ ਸੀ ਵਿੱਚ ਤੇ ਸਾਰੇ ਹੀ ਲੈ ਗਏ ਆ ਤੇ ਠੀਕ ਆ ਤੇ ਦੋ ਬੰਦੇ ਆ ਕੇ ਜੇ ਮੰਨ ਲਓ ਇੱਥੋਂ ਸਾਰਾ ਲੁੱਟ ਕੇ ਲੈ ਕੇ ਜਾ ਸਕਦੇ ਆ ਤੇ ਕੀ ਆਪਾਂ ਸੇਫ ਆ ਫਿਰ ਪੁਲਿਸ ਆਈ ਆ ਪੁਲਿਸ ਆਈ ਆ ਪੁਲਿਸ ਤੋਂ ਵੀ ਵੱਡਾ ਅਫਸਰ ਕੋਈ ਆਇਆ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਕੋਈ ਕਾਰਵਾਈ ਕੀਤੀ ਉਹਨਾਂ ਵੀ ਲੈ ਲਈ ਅਮਲ ਚ ਹੁਣ ਤੇ ਹਜੇ ਤੇ ਮਤਲਬ ਸੀਸੀਟੀਵੀ ਚੈੱਕ ਕਰਦੇ ਪਏ ਆ ਤੇ ਹੁਣ ਕੀ ਕਾਰਵਾਈ ਕਰਦੇ ਆ ਕਿੰਨੇ ਕੁ ਟਾਈਮ ਬਾਅਦ ਪੁਲਿਸ ਆ ਗਈ ਤੁਹਾਡੇ ਕੋਲ ਪੁਲਿਸ ਘੱਟੋ ਘੱਟ 10-15 ਮਿੰਟ ਬਾਅਦ ਆਈ